बिल्कुल, आज पंजाब कांग्रेस लिए वड्डा दिन है क्योंकि असि काफी टाइम तो देख रहे हैं पंजाब कांग्रेस दे विच घमासान मचिया होया है ते पर जदों दा नवजोत सिंह सिद्धू ने प्रधानगी संभाली सी तां लग रहा सी शायद सरकार ते संगठन हुण मिलके चलणगे, पर अज इक मीटिंग जिहड़ी है ओह कैबिनेट मिनिस्टर तृप्त रजिंदर बाजवा दे घर होई। 10 बजे दे करीब इह मीटिंग जिहड़ी है शुरू हुई ते जदों इह मीटिंग खत्म हुई उस तों बाद वड्डा ऐलान कीता गया। साडे नाल तृप्त रजिंदर बाजवा जी ने क्योंकि उन्हां दे घर दे विच मीटिंग हुई, कई मंत्री पहुंचे ते कई विधायक पहुंचे, मेरे सहयोगी गुरप्रीत भी ने। पहला तृप्त रजिंदर बाजवा जी तो पुछदे आ कि अज दी मीटिंग प्री प्लैंड सी या फिर मौके ते जिहड़ी है सद्दी गई? प्री प्लैंड ते एडी कोई नहीं सी, जिहड़े लाइक माइंडेड बंदे ने इह असल च हर दे मन च जिन्ने पए मंत्री बैठे ने जिहड़े MLA ने उन्हां दा बाई जी दी इलैक्शन जिहड़ी है ओह बहुत बोझ बन रही है, जित वास्ते हर बंदा सोच रहा वा। इस वेले ग्राउंड अल्टी जिहड़ी है वह कुछ होर आ, सो उहदे करके अज लाइक माइंडेड असीं इकट्ठे होए सां ते फैसला आया भी सोनिया जी नूं जाके मिलिया जावे, उन्हां नूं सब कुछ दस्या जावे कि इस वेले जिहड़ा मौके ते रियालिटी जिहड़ी है भी वह कांग्रेस खत्म हो रही है, क्योंकि जिहड़ी परसैप्शन पंजाब 'च बन चुकी है भी CM साहब ते अकाली दल रल के गेम खेडन डे ने, उन्हें साड़ा नुकसान कर दिता, उसके लिए सानू ड्रास्टिक स्टेप लाने पेंगे। जे उच जे CM साहब नू चेंज करने की लोड़ है तो बेशक कर दिता। ये सिर्फ परसैप्शन है या फिर तुसी भी ये इल्जाम लगा रहे हो कि मिले हुए? कोई परसैप्शन, बिल्कुल क्लियर गल है, इल्जाम वाली गल नहीं, इट्स रियलिटी, मेरी अकल बताओ कोई रियलिटी है। परसैप्शन की लड़ाई वैसे सियासत दे विच कहा जाता नीतिका कि एक्शन तो ज्यादा पहला परसैप्शन जरूरी है, परसैप्शन किवें दी है उही लैके तुसी मैदान च उतरना है। बिल्कुल परसैप्शन साडे होई है, परसैप्शन तुहाडे खिलाफ है, पर तुहानू बाजवा साहब ये क्यों लगता है कि जिहड़ी मौजूदा लीडरशिप है उन्हें परसैप्शन विगाड़ती ते ओह सुधार भी नहीं सकती, उहदे पिछे की गल? साढ़े चार साल असी अंदर हो रहे की उन्हां नूं रिक्वेस्ट करदे रहे की कुछ करदे रहे, अज कल देखो ना PPA एग्रीमेंटां दा सब तों पहला रौला पाउंदे रहे, वाइट पेपर जिहड़ा ओह होर तरहां दा की होया, कुछ नहीं। जे साडी पेंशन वधाती चंगी गल है, पर जिहड़े मुद्दे लैके कैप्टन साहब कांग्रेस इलैक्शन च उतरे सन वह मुद्दे धार्मिक भी सन, बिजली का मुद्दा भी सी, लॉ एंड ऑर्डर भी सी, नशियां का भी सी, ये सारे मुद्दे सन। तुसीं लकीर खिंचती कि लीडरशिप बदले बिना परसैप्शन नहीं बदली जाती? सोनिया गांधी जी नूं ये दसना चाहुंदे आं, मेरा ख्याल नहीं, जे जिहड़ा बंदा साढ़े चार साल कुछ भी करन नूं तैयार नहीं होया, सज्जे खब्बे करके समा कढ़ देना, ओह हुण की कर दूगा? किस नूं CM फेस देखदे हो बाजवा जी? ये मेरा राइट नहीं हैगा जी, सोनिया जी दा राइट आ, किन्नू करदे आ, साडा ते काम उहनां नूं ग्राउंड ते दसणा, फैसला उहनां दा। बाजवा जी, एक मुद्दियां दी लड़ाई है, कुर्सी दी लड़ाई है, क्योंकि शिरोमणि अकाली दल दे लीडर्स होन या फिर आम आदमी पार्टी दे लीडर्स होन कहिंदे कुर्सी दी लड़ाई चल रही है कांग्रेस दे विच। साडे ते कुर्सी वाली कोई लड़ाई नहीं, मुद्दियां दी लड़ाई है, असीं मुद्दियां ते इलैक्शन जित्ते सां, ਉਹ ਮੁੱਦੇ ਜਿਹੜੇ ਨੇ ਸਾਨੂੰ ਦੱਸਦਾ ਪਏ ਕੁਛ ਬਹੁਤੇ ਹੋਏ ਨਹੀਂ ਗੇ, ਕੋਈ ਕੁਰਸੀ ਦੀ ਲੜਾਈ ਨਹੀਂ, ਕੁਰਸੀ ਤਾਂ ਹਾਈ ਕਮਾਂਡ ਦਿੰਦੀ ਜਿਹਨੂੰ ਦਿੰਦੀ ਆ, ਨਾ ਕਿ ਇਸ ਤਰ੍ਹਾਂ ਕੋਈ ਇਸੇ ਦੇ ਮੰਗਿਆ। ਨੀਤਿਕਾ ਨੇ ਬਾਜਵਾ ਸਾਹਿਬ ਗੱਲ ਕੀਤੀ CM ਫੇਸ ਦੀ ਕਿ ਲੀਡਰਸ਼ਿਪ ਜੇ ਚੇਂਜ ਹੋਏਗੀ ਤਾਂ ਕਿੱਧਰ ਨੂੰ ਜਾਏਗੀ। ਕੁਛ ਦੇਰ ਪਹਿਲਾਂ ਮਾਝਾ ਬ੍ਰਿਗੇਡ, ਮਾਝਾ ਐਕਸਪ੍ਰੈਸ ਦੀ ਗੱਲ ਚੱਲ ਰਹੀ ਹੈ, ਤਾਂ ਉਹ ਦਿਨ ਆ ਗਿਆ ਜਦੋਂ ਮਾਲਵੇ ਚੋਂ ਨਿਕਲ ਕੇ ਲੀਡਰਸ਼ਿਪ ਹੈ ਜਿਹੜੀ ਉਹ ਮਾਝੇ ਆ ਜਾਵੇ। ਇਹੋ ਜੀ ਕੋਈ ਗੱਲ ਨਹੀਂ, ਇਹ ਰਾਈਟਸ ਹਾਈ ਕਮਾਂਡ ਦਾ ਵਾ, ਉਹਨਾਂ ਕਿਹਨੂੰ CM ਬਣਾਉਣਾ, ਕਿਸੇ ਦੇ ਇੱਕ ਦੇ ਇੰਡੀਵਿਜੁਅਲ ਦੇ ਕਹਿਣ ਤੇ ਨਹੀਂ ਇਹ ਗੱਲ ਹੋ ਸਕਦੀ। ਤੁਸੀਂ ਤੈਅ ਕੀਤਾ ਕੁਛ ਕਿ ਕਿਹਦੇ ਲਈ ਅਸੀਂ ਨਹੀਂ ਕਿਸੇ ਲਈ ਨਹੀਂ, ਅਸੀਂ ਤਾਂ ਜਾ ਕੇ ਸੋਨੀਆ ਗਾਂਧੀ ਨੂੰ ਗਰਾਊਂਡ ਰੋਟੀ ਦੱਸਣੀ ਹੈ। ਤੁਸੀਂ ਖੁਦ ਨੂੰ ਮੰਨਦੇ ਹੋ CM? ਨਹੀਂ, ਮੈਂ ਬਿਲਕੁਲ ਨਹੀਂ ਮੰਨਦਾ, ਨੋ ਵੇ, ਮੈਂ ਨਾ ਕੋਈ ਇਸ ਗੱਲ ਨਹੀਂ। ਤੁਸੀਂ ਬਹੁਤ ਪੁਰਾਣੇ ਲੀਡਰ ਹੋ ਗਏ ਬਾਜਵਾ ਸਾਹਿਬ, ਬਹੁਤ ਸਾਰੇ ਲੋਕ ਵੀ ਮੰਨਦੇ ਆ ਕਿ ਬਾਜਵਾ ਇਜ਼ ਦਾ ਕੰਟੈਂਡਰ, ਇਜ਼ ਦਾ ਰਾਈਟ ਪਰਸਨ। ਨਾਟ ਦਾ ਕੰਟੈਂਡਰ, ਇਸ ਰਾਈਟ ਜਿਹੜਾ ਹਾਈ ਕਮਾਂਡ ਦਾ ਵਾ, ਹਾਈ ਕਮਾਂਡ ਦਾ ਰਾਈਟ ਆ, ਜਿਹਨੂੰ ਮਰਜ਼ੀ ਦੇ ਦੇਵੇ ਸਹੀ। ਹਾਈ ਕਮਾਂਡ ਤੇ ਜੇ ਕੋਈ ਗੱਲ ਬਣੀ ਤੇ ਹਾਈ ਕਮਾਂਡ ਤੇ ਛੱਡਣੀ ਹੈ। ਜੇ ਹਾਈ ਕਮਾਂਡ ਕਹਿੰਦੀ ਹੈ ਫਿਰ ਤੁਸੀਂ ਰੈਡੀ? ਜੋ ਹਾਈ ਕਮਾਂਡ, ਮੈਨੂੰ ਕੀ ਕਿ ਹਾਈ ਕਮਾਂਡ ਨੇ ਕਹਿਣਾ? ਨਹੀਂ, ਇਹ ਗੱਲ ਛੱਡੋ, ਇਹ ਤਾਂ ਐਵੇਂ ਗਲਤ ਜਿਹਾ ਸਵਾਲ ਆ। ਹਾਈ ਕਮਾਂਡ ਜੋ ਕਰੇਗੀ ਉਹ ਠੀਕ ਹੋਏਗਾ। ਅੱਛਾ ਬਾਜਵਾ ਜੀ, ਰੀਸ਼ਫਲਿੰਗ ਤੋਂ ਪਹਿਲਾਂ ਤਾਂ ਹੁਣ ਲੱਗਦਾ ਹੈ ਕਿ ਇਹ ਸਾਰੇ ਵਿਰੋਧ ਦੇ ਸੁਰ ਹੋਰ ਵੀ ਤਿੱਖੇ ਹੋ ਗਏ। ਦੇਖੋ, ਰੀਸ਼ਫਲਿੰਗ ਤਾਂ ਪਿਛਲੇ 6 ਮਹੀਨਿਆਂ ਦੀ ਸੁਣਦੇ ਆ ਰਹੇ ਹਾਂ। ਇੱਕ ਟੈਕਟਸ ਆ ਚੀਫ ਮਿਨਿਸਟਰ ਦਾ, ਡਰਾ ਕੇ ਰੱਖਣਾ, ਤੈਨੂੰ ਕੱਢ ਦੇਣਾ,
ਜਿਹੜੇ ਆਉਣੇ ਉਹਨਾਂ ਲਾਰਾ ਲਾ ਕੇ ਰੱਖਣਾ। ਤੁਹਾਨੂੰ ਮੈਂ ਲੈ ਰਿਹਾ ਇਹ ਟਰੈਕਟਰ ਸਾਹਿਬ ਉਹਨਾਂ ਦਾ ਜਿਹੜਾ ਬੜੇ ਬਖੂਬੀ ਪਿਛਲੇ 6-7 ਮਹੀਨਿਆਂ ਦਾ ਵਰਤ ਰਹੇ ਨੇ। 7-8 ਦੇ ਕੰਨ 'ਚ ਆਖਿਆ ਹੈ ਵੀ ਤੈਨੂੰ ਵਜ਼ੀਰ ਬਣਾ ਦੇਣਾ, 7-8 ਨੂੰ ਇੰਡੀਕੇਸ਼ਨ ਦਿੱਤੀ ਹੋਈ ਤੁਹਾਨੂੰ ਡਰਾਪ ਕਰ ਦੇਣਾ ਵੀ ਮੇਰੇ ਮਗਰ ਸਾਰੇ ਲੱਗੇ ਰਹਿਣ। ਕਿਸੇ ਨੂੰ ਡਿਪਟੀ ਚੀਫ ਮਿਨਿਸਟਰ ਲਾਰਾ ਲਾਇਆ, ਕਿਸੇ ਨੂੰ ਕੋਈ ਲਾਰਾ ਲਾਰਿਆਂ ਨਾਲ ਅਤੇ ਜਾਂ ਡਾਂਗ ਨਾਲ ਹੁਣ ਐਮਲੇ ਨੂੰ ਮਗਰ ਲਾਇਆ ਜਾ ਰਿਹਾ। ਅੱਛਾ, ਇਸ ਦੇ ਨਾਲ ਹੀ ਡਾਰਕ ਫਿਊਚਰ ਦੀ ਤੁਸੀਂ ਗੱਲ ਕਰਦੇ ਹੋ, ਲੋਕ ਪੁੱਛਦੇ ਨੇ ਪੰਜਾਬ ਦੇ ਕਿ ਤੁਹਾਨੂੰ 4 ਬਾਅਦ ਸਮਝ ਆ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ। ਪਹਿਲਾਂ ਵੀ ਸੀ, ਦਿੱਲੀ ਨੂੰ ਪਿੱਛੇ ਵੀ ਦੱਸ ਕੇ ਆਏ ਸਾਂ, 3 ਪਹਿਲਾਂ ਵੀ ਦੱਸ ਕੇ ਆਏ। ਮੇਰਾ ਕੋਈ 62-65-70 ਦੇ ਲੱਗ ਚੁੱਕੇ ਐਮ ਐਲ ਏ ਨੇ ਆਖਿਆ ਸੀ, ਪਰ ਹਾਈਕਮਾਂਡ ਡਿਲੇ ਕਰ ਰਹੀ ਹੈ। ਹੁਣ ਹਾਈਕਮਾਂਡ ਨੂੰ ਕਹਿਣ ਚੱਲੇ ਹਾਂ ਜੇ ਇਸ ਤੋਂ ਅੱਗੇ ਡਿਲੇ ਹੋਏਗਾ ਤੇ ਮੇਰਾ ਖਿਆਲ ਆ ਕਾਂਗਰਸ ਦਾ ਬਿਸਤਾ ਗੋਲ ਹੋ ਜਾਏਗਾ ਪੰਜਾਬ ਚ। ਪਰ ਇਹ ਸਭ ਕੁਝ ਅਪ੍ਰੈਲ ਤੋਂ ਸ਼ੁਰੂ ਹੋਇਆ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਬਹੁਤ ਚੋਣਾਂ ਦੇ ਨੇੜੇ ਇਹ ਸਾਰਾ ਕੁਝ ਸ਼ੁਰੂ ਹੋਇਆ? ਇਹ ਗੱਲ ਅਨਫੋਰਚੁਨੇਟ ਆ, ਅਸੀਂ ਵੇਟ ਕਰਦੇ ਕਰਦੇ ਚੋਣਾਂ ਨੇੜੇ ਚਲੇ ਗਏ ਆ। ਅੱਜ ਵੀ ਫੈਸਲਾ ਹੋ ਜੇ, ਹਫ਼ਤੇ 10 ਫੈਸਲਾ ਹੋ ਜੇ ਸੋਨੀਆ ਜੀ ਕਰ ਦੇਣ ਤਾਂ ਗਨੀਮਤ ਹੋਵੇਗੀ। ਅੱਛਾ ਬਾਜਵਾ ਸਾਹਿਬ, ਲੀਡਰਸ਼ਿਪ ਦੇ ਕੋਲ ਜਾ ਰਹੇ ਹੋ, ਹਾਈਕਮਾਂਡ ਦੇ ਕੋਲ ਜਾ ਰਹੇ ਹੋ ਕਿ ਲੀਡਰਸ਼ਿਪ ਚੇਂਜ ਕੀਤੀ ਜਾਵੇ ਪੰਜਾਬ 'ਚ, ਆਪਣੀ ਇਹ ਗੱਲ ਠੋਸ ਤਰੀਕੇ ਦੇ ਨਾਲ ਰੱਖਣ ਦੇ ਲਈ ਮੈਜੋਰਟੀ ਹੈਗੀ ਜਾਂ ਨੰਬਰਸ ਹੈਗੇ ਆ? ਜਦੋਂ ਹਾਈਕਮਾਂਡ ਸੱਦੇਗੀ ਮੈਜੋਰਟੀ ਤੋਂ ਵੱਧ ਦੁਨੀਆ ਜਾਏਗੀ। ਜਦੋਂ ਹਾਈਕਮਾਂਡ ਇੱਥੇ ਬੰਦੇ ਭੇਜੇਗੀ, ਇਕੱਲੇ ਇਕੱਲੇ ਐਮ ਐਲ ਏ ਨੂੰ ਮਿਲੇਗੀ, ਮੈਜੋਰਟੀ ਤੋਂ ਵੱਧ ਦੁਨੀਆ ਆਪਣੇ ਸੈਂਟੀਮੈਂਟ ਦੱਸੇਗੀ। ਤੁਹਾਨੂੰ ਇਹ ਯਕੀਨ ਹੈ ਕਿ ਮੈਜੋਰਟੀ ਹੈ ਜਿਹੜੀ? ਮੇਰਾ ਯਕੀਨ ਨਹੀਂ, ਲੋਕਾਂ ਦੀ ਮਜਬੂਰੀ ਹੈ, ਲੋਕਾਂ ਦੀ ਲੋੜ ਹੈ, ਲੋਕਾਂ ਨੂੰ ਆਪਣੀ ਜਿੱਤ ਚਾਹੀਦੀ ਹੈ। ਵਿਧਾਇਕਾਂ ਦੀ ਮੈਂ ਗੱਲ ਕਰ ਰਿਹਾ, ਸੋ ਮੇਰੇ ਕਰਕੇ ਨਹੀਂ। ਜਿੱਤ ਕੈਪਟਨ ਨੂੰ ਹਟਾਉਣ ਤੋਂ ਬਾਅਦ ਕਿਵੇਂ ਮਿਲ ਸਕਦੀ? 17 ਚ ਕੈਪਟਨ ਸਾਹਿਬ ਦੇ ਹੁੰਦ ਹੀ ਜਿਤਾ ਸਕਦੇ ਸਨ। ਅੱਜ ਸਿਚੁਏਸ਼ਨ ਇੰਟਾਇਰਲੀ ਡਿਫਰੈਂਟ। ਨਾਓ ਹੂ ਇਜ਼ ਦ ਪਰਸਨ ਜਿਹੜਾ ਜਿਤਾ ਕੇ ਜਾ ਸਕਦਾ? ਦੱਸਾਂਗੇ ਹਾਈਕਮਾਂਡ, ਮਤਲਬ ਸਿੱਧੂ ਜਾ ਸਕਦਾ ਜਾਂ ਤੁਸੀਂ ਜਾਂ ਰੰਧਾਵਾ? ਹਾਈਕਮਾਂਡ ਨਾਲ ਗੱਲ ਕਰਾਂਗੇ, ਮੇਰਾ ਪ੍ਰੈਸ ਰਾਹੀਂ ਗੱਲ ਕਰਨ ਦਾ ਇਹ ਰਾਈਟ ਨਹੀਂ ਮੇਰਾ। ਹੁਣ ਜਾਣਾ ਕਦੋਂ ਹੈ ਤੁਸੀਂ? ਅਸੀਂ ਹੁਣ ਸਿੱਧੂ ਸਾਹਿਬ ਨੂੰ ਮਿਲਣਾ 4:30, ਉਦੋਂ ਪਿੱਛੋਂ ਅਸੀਂ ਚੱਲ ਪੈਣਾ। ਅੱਛਾ, ਤੁਸੀਂ ਕਹਿ ਰਹੇ ਹੋ ਮੈਜੋਰਿਟੀ ਜਿਹੜੀ ਹੈ ਮਜਬੂਰੀ ਵੀ ਤੁਸੀਂ ਇਸ ਨੂੰ ਦੱਸ ਰਹੇ ਹੋ, ਅੱਜ ਕਿੰਨੇ ਕੁ ਵਿਧਾਇਕ ਜਿਹੜੇ ਨੇ ਇੱਥੇ ਪਹੁੰਚੇ ਸੀ? ਕਿਉਂਕਿ ਮੰਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ 4-5 ਮੰਤਰੀ ਜਿਹੜੇ ਨੇ ਉਹ ਮੌਜੂਦ ਸੀਗੇ ਇਸ ਮੀਟਿੰਗ ਦੇ ਵਿੱਚ ਲਗਾਤਾਰ। ਵਿਧਾਇਕ ਕਿੰਨੇ ਕੁ ਪਹੁੰਚੇ ਸੀ? ਜੋ ਸੋਨੀਆ ਜੀ ਪੁੱਛਣਗੇ ਉਹਨਾਂ ਦੱਸ ਦਿਆਂਗੇ ਕਿ ਕਿੰਨੇ ਵਿਧਾਇਕ ਸੀ। ਤੇ ਜਦੋਂ ਇੱਥੇ ਕੋਈ ਕਾਂਗਰਸ ਦਾ ਨੁਮਾਇੰਦਾ ਆਏਗਾ ਉਦੋਂ ਵਿਧਾਇਕਾਂ ਦਾ ਸਭ ਦਾ ਪਤਾ ਲੱਗ ਜਾਏ ਵੀ ਕਿੰਨੇ ਵਿਧਾਇਕ ਸੀ। ਅੱਛਾ, ਬਾਜਵਾ ਜੀ ਇਹ ਵੀ ਐਲੀਗੇਸ਼ਨ ਲੱਗਦੇ ਨੇ ਕਿ ਪਹਿਲਾਂ ਜਿਹੜੇ ਤੁਹਾਡੇ ਕਰੀਬੀ ਸੀ, ਤੁਹਾਡੇ ਰਿਸ਼ਤੇਦਾਰ ਸੀ, ਉਹਨਾਂ ਨੂੰ ਬੋਰਡ ਦੇ ਵੱਡੇ ਵੱਡੇ ਪਦਾਂ ਤੇ ਬਿਠਾਇਆ ਗਿਆ, ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ ਗਿਆ? ਰਿਸ਼ਤੇਦਾਰ ਕਿਸੇ ਨੂੰ ਬੋਰਡ ਦੇ ਪਦਾਂ ਤੇ ਬਿਠਾਇਆ? ਮਿੰਡਾ ਦਾ ਧੱਕਾ ਹੋਇਆ, ਬਟਾਲਾ ਮਾਰਕੀਟ ਕਮੇਟੀ ਦੇ ਮੇਰੇ ਚੇਅਰਮੈਨ ਨੂੰ ਹਟਾਇਆ ਵੀ ਇਹਨੂੰ ਇਲੈਕਸ਼ਨ ਹਰਾਉਣੀ ਆ। ਉਹ ਤਾਂ ਹੁਣੇ ਹਟਾਇਆ ਨਾ? ਹਾਂਜੀ, ਮੇਰਾ ਬੋਰਡ ਦਾ ਕੋਈ ਮੈਂਬਰ ਹੀ ਨਹੀਂ ਬਣਾਇਆ, ਮੇਰਾ ਕੋਈ ਬੋਰਡ ਦਾ ਮੈਂਬਰ ਹੀ ਨਹੀਂ ਬਣਾਇਆ। ਮੈਂ ਇੰਨਾ ਖੁਸ਼ਕਿਸਮਤ ਹੀ ਸੀ, ਮੇਰੇ ਕਹਿੰਦੇ ਕਿਸੇ ਨੂੰ ਬੋਰਡ ਦਾ ਚੇਅਰਮੈਨ ਨਹੀਂ ਲਾਇਆ, ਮੇਰਾ ਕਿਹੜਾ ਬੋਰਡ ਦਾ ਮੈਂਬਰ ਕੇ ਨਹੀਂ, ਬਟ ਕੁਛ ਨਾ ਦੱਸ ਦਿਓ। ਪਰ ਕੋਈ ਵਕਤ ਸੀ ਜਦੋਂ ਬਾਜਵਾ ਸਾਹਿਬ ਕਹਿੰਦੇ ਸੀ ਕਿਚਨ ਕੈਬਨਿਟ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਨਾਮ? ਅਸੀਂ ਬੜੀ ਕੋਸ਼ਿਸ਼ ਕੀਤੀ ਆ, ਕੈਪਟਨ ਸਾਹਿਬ ਦੇ ਸਾਹਮਣੇ ਹੋ ਕੇ ਲੜਦੇ ਰਹੇ ਹਾਂ, ਪਿੱਛੇ ਵੀ ਕੈਪਟਨ ਸਾਹਿਬ ਵਾਸਤੇ ਲੜਦੇ ਰਹੇ ਹਾਂ, ਕੈਪਟਨ ਸਾਹਿਬ ਦੀ ਲੜਾਈ ਲੜਦੇ ਰਹੇ ਹਾਂ, ਬੜਾ ਚਿਰ ਲੜਦੇ ਰਹੇ ਹਾਂ, ਆਖਰ ਐਂਡ ਹੈ, ਹਰ ਚੀਜ਼ ਦਾ ਐਂਡ ਆਉਂਦਾ। ਗਲਤ ਹੋਵਾਂ ਪਰ ਮੇਰੀ ਫੀਲਿੰਗ ਇਹ ਆ ਜਿਹੜੀ ਮੈਂ ਦੱਸਦੀ, ਇਹ ਜਿਹੜੀ 4.5 ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਕੈਪਟਨ ਅਮਰਿੰਦਰ ਸਿੰਘ ਦੇ ਲਈ ਹੁਣ ਖੜੀ ਹੋਈ ਹੈ ਕਿ ਜਦੋਂ ਉਹਨਾਂ ਦੀ ਲੀਡਰਸ਼ਿਪ? ਮੈਂ ਚੁਣੌਤੀ ਨਹੀਂ, ਮੈਂ ਤਾਂ ਬਹੁਤ ਛੋਟੀ ਚੀਜ਼ ਹਾਂ, ਮੈਂ ਤਾਂ ਛੋਟਾ ਜਿਹਾ ਕਾਂਗਰਸ ਵਰਕਰ, ਮੈਂ ਚੁਣੌਤੀ ਨਹੀਂ, ਲੋਕ ਚੁਣੌਤੀ ਬਣਨ ਡੇ ਨੇ, ਲੋਕਾਂ ਦੇ ਵਿੱਚ ਇਹ ਗੱਲ ਫੈਲੀ ਹੋਈ ਹੈ। ਬਾਜਵਾ ਜੀ, ਤੁਹਾਨੂੰ ਲੱਗਦਾ ਨਾਰਾਜ਼ਗੀ ਇਸ ਚੀਜ਼ ਦੀ ਵੀ ਹੈ ਕਿ ਕਈ ਮੰਤਰੀਆਂ ਨੇ ਕਿਹਾ, ਕਈ ਵਿਧਾਇਕਾਂ ਨੇ ਕਿਹਾ ਕਿ ਸਾਡੇ ਕਰੀਬੀਆਂ ਨੂੰ ਵੱਡੇ ਅਹੁਦਿਆਂ ਤੇ ਲਗਾਇਆ ਜਾਵੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਸੁਣੀ ਨਹੀਂ ਉਹਨਾਂ? ਮੈਂ ਤੇ ਨਹੀਂ ਕਿਹਾ, ਮੈਨੂੰ ਤਾਂ ਕੋਈ ਅਸੈਂਬਲੀ ਨੂੰ ਦੇਖਦਾ ਜਿਹਨੇ ਆਖਿਆ, ਕਿਹੜੇ ਹਰ IAS ਰਿਟਾਇਰਡ ਦਾ IAS ਅਫਸਰ ਲੱਗਣਾ, ਕਿਹੜੇ ਕਿਹਦੇ ਕਰੀਬੀ ਤੇ ਲਾਉਣਾ? ਉੱਥੇ ਪਟਿਆਲੇ ਤੋਂ ਨਹੀਂ ਅਹੁਦੇ ਮੁੱਕਦੇ, ਕਿਹਨੂੰ ਲਾਉਣਾ? ਸਿਰਫ ਪਟਿਆਲੇ ਦੇ ਚੇਅਰਮੈਨ ਲੱਗਣ ਦੇ, ਕਿਹੜਾ ਬਾਹਰੋਂ ਲੱਗਣ ਦਿਆ? ਅੱਛਾ ਬਾਜਵਾ ਜੀ, ਤੁਹਾਨੂੰ ਲੱਗਦਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਜਦੋਂ ਪ੍ਰਧਾਨ ਬਣਾਇਆ ਹੈ ਉਸ ਤੋਂ ਬਾਅਦ ਸ਼ਾਇਦ ਜਿਹੜਾ 18 ਪੁਆਇੰਟਸ ਦਾ ਤੁਹਾਡਾ ਏਜੰਡਾ ਸੀ, ਪੰਜਾਬ ਮਾਡਲ ਸੀਗਾ, ਉਹ ਪੂਰੀ ਤਰ੍ਹਾਂ ਸਹੀ ਹੋ ਪਾਏਗਾ? ਕਿਉਂਕਿ ਮੈਨੂੰ ਇਹ ਵੀ ਜਾਣਕਾਰੀ ਮਿਲੀ ਸੀ ਕੁਛ ਦਿਨ ਪਹਿਲਾਂ ਵੀ ਤੁਸੀਂ ਇਹ ਲੈਟਰ ਜਿਹੜਾ ਸੋਨੀਆ ਗਾਂਧੀ ਜੀ ਨੂੰ ਲਿਖਿਆ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਜਾਣ ਬੁੱਝ ਕੇ ਡਿਲੇ ਕਰ ਰਹੇ ਨੇ। ਅਸੀਂ ਤਾਂ ਦੇਣ ਦੇ ਅੰਦਰ ਖਾਤੇ, ਨਵਜੋਤ ਸਿੱਧੂ ਵੀ ਇਸ ਮਸਲੇ 'ਤੇ
हेल्पलैस लगता है क्योंकि इंप्लीमेंटेशन तो सारी सीएम साहब ने करनी है, सिद्धू साहब ने थोड़ा करनी है। सिद्धू साहब तो रिक्वेस्ट ही कर सकता जो दो तीन बार कर चुका है, बाकी तो मशीनरी तो उन्होंने हाथ च। कांग्रेस दे विच जिहड़ा इह विवाद हो रहा है, घमासान हो रहा है, उसका नुकसान कांग्रेस पार्टी नूं होएगा या फिर आम लोगों नूं भी होएगा, क्योंकि पंजाब सरकार दे जिहड़े कैबिनेट मिनिस्टर ने वह उन्हां दी किराई जिहड़ी है फिलहाल नहीं है, वह अपने ही मुख्यमंत्री तो ना खुश ने। साडी बदकिस्मती है, कांग्रेस भी बदकिस्मती है, बाकी गल्लां जिहड़ियां सी सोनिया गांधी ने दस्सी। बिल्कुल, तृप्त रजिंदर बाजवा जी ने जिन्होंने साफ तौर पर सारी गल्लां दा जवाब भी दिता, सारे सवालों का जवाब दिता, तो खा भी कहा कि असी हुण सोनिया गांधी नाल मिलके ही अपनी जिहड़ी है वह गल रखांगे, पर यह जरूर है कि यह जिहड़ा घमासान मचिया होया है पंजाब कांग्रेस दे विच, इस नाल ना सिर्फ पार्टी नूं नुकसान हो रहा है पर आम लोगों नूं भी नुकसान हो रहा है, क्योंकि हर कोई यह नजर टिका के बैठे कि पंजाब सरकार साडे लई की करेगी, तो अगले छे महीने जिहड़े रह गए ने चोणां तों पहलां वह पंजाब सरकार सानूं की तोहफे देगी, पर इत्थे लग रहा है कि कुर्सी की आपस च ही जिहड़े लड़ाई चल रही है उहदे विच ना सिर्फ कांग्रेस पार्टी नुकसान होएगा बल्कि आम लोगों का भी काफी नुकसान जिहड़ा है वह होगा। बिल्कुल नीतिका, फिलहाल तक की जानकारी देने बहुत बहुत शुक्रिया। तो कई सारे मंत्री और विधायक जो कि सिद्धू खेमे दे विच ज़्यादा इतफाक रखते हैं कैप्टन अमरिंदर सिंह ते हुण इतबार नहीं रहा है, तो हाईकमान तक हुण गल पहुँच गई है, तो हाईकमान एक बार फिर तो दखल देनी पेगी। 20 सूत्री एजेंडे ते जो काम करन दे लई भी किया गया सी सीएम कैप्टन अमरिंदर सिंह नूं, तो की हाईकमान उसके लिए कुछ होर वक्त मुख्यमंत्री नूं देगी या फिर लीडरशिप बदल दी जाएगी, तख्ता पलट होएगा, इससे भी नजर आएगी।